ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਸਾਰਿਆਂ ਦੇ ਮੇਹਰ ਭਰਿਆ ਹੱਥ ਰੱਖੇ। ਚੱਲੀ ਜਾਂਦਾ ਝੋਨੇ ਦਾ ਕੰਮ, ਮਾਰੋ ਮਾਰ। ਅੱਗੇ ਹੋਏ ਬੰਦੇ ਪਨੀਰੀ ਪੱਟਣ, ਇਹ ਲੰਬੂਣਾ ਹੀ ਟੋਲੀ ਉਹ ਬੈਠੇ ਆ। ਤੁਰ ਪਿਆ ਝੋਨਾ, ਰਿਓਰੂ ਪਾਤਾ ਸੀ ਆਪਾਂ, ਇੱਕ ਵਾਰੀ ਪਾਤਾ ਯੂਰੀਆ ਪਾਤਾ, ਵਿੱਚ ਥੋੜ੍ਹਾ ਜਿਹਾ ਡਾਈ ਪਾਇਆ, ਹਲਕਾ ਹਲਕਾ ਹੀ ਗਲਬ ਲੱਗ ਗਈ। ਤੁਰ ਪਿਆ ਹੁਣ ਝੋਨਾ ਵਧੀਆ। ਇਹ ਸੁਪਰੀਮ ਆ, ਆਹ 31 ਦੀ ਪਨੀਰੀ ਪੜਦੇ ਆ, 31 ਨੰਬਰ। ਲਾਈਟ ਚੱਲੀ ਜਾਂਦੀ ਆ, 11 ਵਜੇ ਆਈ ਸੀ, ਮੋਟਰ ਬੰਦ ਆ, ਪਾਣੀ ਪੂਰਾ ਆ, ਲਾ ਤਾ ਬਸ ਅਖੀਰਲਾ ਕਿਆਰਾ ਰਹਿੰਦਾ ਸੀ। ਇਹ ਤਲਵਿੰਦਰ ਲੱਗਿਆ ਹੋਇਆ, ਨੱਟ ਨੁੱਟ ਲਏ ਸੀ ਟਰੈਕਟਰ ਦੇ ਕਈ, ਇੱਕ ਵਾਰ ਹੱਥ ਮਾਰਤਾ ਸਾਰੇ ਥਾਂ ਦੇ ਟਰੈਕਟਰ ਦੇ। ਵੱਡੇ ਨੱਟ ਤਾਂ ਠੀਕ ਆ, ਛੋਟੇ ਹੀ ਢਿੱਲੇ ਸੀਗੇ, ਕੱਸਤੇ ਨੇ ਚਾਬੀ ਨੇ। ਕਰਦਾ ਆਵਾਜ਼ ਗਰੀਸ ਕਰਕੇ ਹੈ ਨਾ, ਰਿਮਿੱਟੀ ਮੁੱਟੀ ਲੱਗ ਗਈ ਨਾ ਤਾਂ ਬੋਲਦਾ, ਮਗਰ ਵੀ ਢਿੱਲੇ ਸੀ ਨੱਟ। ਉਹੀ ਫਿਰ ਉਹ ਗਾਂ ਦੀਆਂ ਟਰੈਕਟਰ ਲੈਣ ਚ ਆਈ ਜਾਂਦੇ, ਉਹ ਫਟਾਫਟ ਕਸ ਕਸ ਕੱਢੀ ਜਾਂਦੇ ਆ। ਪਹਿਲਾਂ ਯਾਨੀ ਕਿ ਟਾਇਟ ਕਸੇ ਹੋਏ ਆ ਨਾਟ, ਉਹ ਟਾਇਟ ਨੇ। ਅੱਛਾ, ਬਾਅਦ ਚ ਜਿਵੇਂ ਆਹ ਮੰਨ ਲਾ ਵੀ ਕਸਦੇ ਆ, ਜਿਵੇਂ ਛੋਕ ਅਸੀਂ ਲਾਈਟਾਂ ਕਸੀਆਂ, ਹਾਂ ਇਹ ਵਾਲੇ ਨਾਟ ਢਿੱਲੇ ਨੇ। ਅੱਛਾ, ਇਹ ਢਿੱਲੇ ਆ, ਇਹ ਜਿਵੇਂ ਆਹ ਨਾਟ ਹੋ ਗਏ, ਇਹ ਨਾਟ ਢਿੱਲੇ। ਅੱਛਾ, ਜਿਹੜਾ ਮੰਨ ਲਾ ਵੀ ਰੰਗ ਤੋਂ ਬਿਨਾਂ ਵਾ ਉਹ ਨਾਟ ਢਿੱਲਾ। ਅੱਛਾ, ਲਾ ਤਾ ਖੱਤਾ, ਇੰਨਾ ਕੁ ਵੱਟਾਂ ਚਾੜਦਾ ਹੀ ਬੰਦਾ, ਬਸ ਆਹ ਰਹਿ ਗਿਆ ਇੰਨੇ ਕੁ, ਬਾਕੀ ਤਾਂ ਲਾ ਤਾ ਥੱਲੇ ਵੀ ਲੱਗ ਗਿਆ। ਮਾਰਦੀ ਆ ਹਰੇ ਬਾਈ, ਡੈਨ ਛਿਪਣ ਵਾਲੇ ਆ, 7 ਵੱਜਣ ਵਾਲੇ ਆ, ਬਸ ਉਹ ਥੱਲੇ ਰਹਿ ਗਿਆ ਰਿਹਾ ਪਾਉਣ ਵਾਲਾ, ਤਾਂ ਚੱਲ ਅੱਜ ਲਾਇਆ, ਪਾ ਦਾਂਗੇ ਇਹ 'ਚ ਇਕੱਠੇ ਹੀ। ਦਵਾਈ ਸਾਰੇ ਪਾਤੀ ਸੀ, ਇਹ 'ਚ ਰਹਿੰਦੀ, ਇਹ 'ਚ ਪਾ ਦੂ, ਵੱਟਾਂ ਚੇੜਦਾ ਸੀ। ਬਾਕੀ ਤਾਂ ਮੀਂਹ ਮੂੰਹ ਪੈ ਗਿਆ ਸਾਰੇ ਲੁਧਿਆਣੇ ਏਰੀਏ 'ਚ, ਇੱਥੇ ਨਹੀਂ ਪਿਆ, ਸਾਡੇ ਮੁੱਲਾਂਪੁਰ ਦਾ ਅੱਖੇ ਏਰੀਏ 'ਚ ਨਹੀਂ ਪਿਆ। ਨਹੀਂ ਕੀ ਹੋ ਗਿਆ? ਅੱਛਾ ਠੀਕ ਆ ਯਾਰ, ਜਿਵੇਂ ਹੁਣ ਟਰੈਕਟਰ ਦੀ ਮੰਗ ਬੜੀ ਆ। ਆਹੋ, ਆਪਾਂ ਨੂੰ ਟਰੈਕਟਰ 10 ਦਿਨਾਂ ਬਾਅਦ ਤਿਆਰ ਹੋਇਆ, ਤਾਂ 10 ਦਿਨਾਂ ਬਾਅਦ ਆਪਾਂ ਨੂੰ ਟਰੈਕਟਰ ਮਿਲ ਗਿਆ। ਆਹੋ ਮਿਲ ਗਿਆ, ਹੁਣ ਆਏ ਆ, ਮਗਰ ਅਸੈਂਬਲੀ ਲਾਈਨ 'ਚ ਖੜੇ ਆ, ਉਹ ਗਾਂ ਦੀਆਂ ਕੱਲੇ ਕੱਲੇ ਡਿਊਟੀ ਹੁੰਦੀ ਆ ਨਾ, ਫਟਾਫਟ ਕਰ ਕਰ ਕੱਢੀ ਜਾਂਦੇ ਆ, ਟਰੈਕਟਰ ਦੀ ਮੰਗ ਵਧੀ ਕਰਕੇ ਟਰੈਕਟਰ ਪੂਰਾ ਹੁੰਦਾ ਨਹੀਂ। ਆ ਸਹੀ ਆ, ਮੰਗ ਹੀ ਵਾਲੀ ਆ ਟਰੈਕਟਰ ਦੀ। ਅੱਜ ਦਿਨ ਛਤਰੀ ਲਵਾਉਣ ਗਏ ਆ, ਕਿੰਨੇ ਟਰੈਕਟਰ ਸੀ ਉਦਣ? ਨੌ ਟਰੈਕਟਰ ਸੀ ਸਵਰਾਜ, ਕੱਲੇ ਹੀ ਸਵਰਾਜ ਆ, ਆਹ ਫੋਰ ਵੀਲ ਤੇ ਆ ਟੂ ਵੀਲ ਛਤਰੀਆਂ ਲਵਾਉਣ ਆਏ ਆ, ਆਹ ਕੋਪ ਕਲਾ, ਦੋ ਹੋਰ ਸੀ, ਇੱਕ ਫਾਰਮ ਟਰੈਕ ਸੀ, ਇੱਕ ਹੋਰ ਪਤਾ ਨਹੀਂ ਕਿਹੜਾ ਸੀ, ਸੋਨਾਲੀਕਾ ਹਾਂ ਨਵਾਂ, ਬਾਕੀ ਆਹ ਹੀ ਸੀ ਨੌ ਟਰੈਕਟਰ। ਇੰਨਾ ਜ਼ਿਆਦਾ ਬੈਕ ਰਿਹਾ ਟਰੈਕਟਰ ਇਹ ਨਵਾਂ, ਮਗਰ ਪਾ ਤੇ 17 ਨੂੰ 28 ਦੇ ਦੇ।
ਟਾਇਰ 17-28 PKT ਦੇ ਆ, 62,000 ਦੇ ਆ ਜਾਂਦੇ ਆ ਟਾਇਰ। ਮੂਹਰਲੇ ਸੀ ਕਿੰਨੇ ਦੇ? 20,000 ਦੇ ਨਾ, 20 ਦੇ ਉਹ ਵਿੱਚ ਰੱਖ ਲੈਂਦੇ ਆ ਪਹਿਲੇ। ਇਹਦੇ ਨਾਲ ਆਏ ਸੀਗੇ, ਕਿਹੜੀ ਕੰਪਨੀ ਦੇ ਆਏ ਸੀ? ਗੁਡੀਅਰ ਦੇ, ਜਿਹੜੇ ਉਹ ਉੱਪਰਲਾ ਵਧੀਆ ਮਾਡਲ ਆ ਹਨਾ, ਜਿਹੜਾ 4 ਵੀਲ ਆਉਂਦਾ ਉਹਨੂੰ MRF ਆਉਂਦਾ। ਹਾਂ, ਉਹਨੂੰ MRF ਆਉਂਦੇ 4 ਵੀਲ ਮੂਹਰੇ। ਮਗਰ ਇਹਨੂੰ ਸੀਗੇ 2 ਵੀਲ ਨੂੰ ਗੁਡੀਅਰ ਆਉਂਦਾ, ਦੋਨੇ ਮਗਰਲੇ ਮੂਹਰਲੇ ਗੁਡੀਅਰ। 2 ਵੀਲ ਨੂੰ ਆਉਂਦਾ ਗੁਡੀਅਰ। ਹਾਂ, 54-55,000 ਦੀ ਜੋੜੀ ਆ ਉਹ ਨਵੀਂ ਗੁਡੀਅਰ ਦੀ। ਉਹ 2-2,500 ਕੱਟਦੇ ਆ ਇੱਕ ਟਾਇਰ ਮਗਰ, ਵੱਡੇ ਮਗਰ ਇਹ ਵਿੱਚ ਦਿੰਦੇ ਆ। ਦੋ ਮਗਰ 5,000 ਕੱਟ ਲੈਂਦੇ ਆ, ਮੂਹਰਲਿਆਂ 'ਚ ਘੱਟ ਕੱਟਦੇ ਆ, ਇਹਨਾਂ 'ਚ 1,000-1,000 ਕੱਟਦੇ ਆ ਜੇ ਵਿੱਚ ਨਵੇਂ ਹੀ ਦਿੰਦੇ ਆ। ਆ ਉਹੀ ਰਿੰਮਾਂ 'ਤੇ ਚੜ੍ਹ ਗਏ ਨਾ ਇਹ, ਹੁਣ ਰਿੰਮਾਂ ਦਾ ਫਰਕ ਹੋਊਗਾ। ਜਿਹੜੇ ਪੁਰਾਣੇ ਪੁਰਾਣੇ ਮਾਡਲ ਆ ਉਹਨਾਂ ਰਿੰਮ ਛੋਟਾ ਆਉਂਦਾ ਸੀ, ਉਹਨਾਂ ਦਾ ਟਾਇਰ ਵੀ ਮੈਨੂੰ ਲੱਗਦਾ ਪਹਿਲਾਂ 6 ਕਿੰਨੇ ਨੰਬਰ ਆਉਂਦਾ ਸੀ ਹੈਨਾ, 6-16 ਪਹਿਲਾਂ 6-16 ਆਉਂਦਾ ਸੀ, ਫਿਰ 7-50 ਆਉਣ ਲੱਗ ਗਿਆ। ਇਹ ਰਿੰਮ ਦਾ ਫਰਕ, ਇਹ 'ਤੇ ਚੜ੍ਹ ਗਏ ਹੁਣ, ਬਦਲਣ ਦੀ ਲੋੜ ਨਹੀਂ। ਜੇ ਰਿੰਮ ਹੁਣ ਆਪਾਂ ਪਾਉਂਦੇ ਹਾਂ ਚੌੜੇ ਵਿੱਚ, ਚੜਾਈ ਵਾਜੂ ਹੋਰ ਕਾਫੀ ਚੌੜੇ ਹੋ ਜਾਂਦੇ ਆ। ਇਹ 1,016 ਹੈ ਨਾ, ਇਹ 1,016 ਹਾਂ, ਆਹ BKT ਦੇ ਆ, 1,016 ਹੀ ਚੜ੍ਹਦੇ ਆ ਇਹ ਰਿੰਮਾਂ ਦੇ। ਕਮਾਂਡਰ ਟਾਇਰ ਆ BKT ਦੇ, ਕਮਾਂਡਰ ਰਿੰਮ ਚੇਂਜ ਕਰਨਾ ਪਊਗਾ 1,016 ਨੂੰ ਹਨਾ। ਉਹ ਰਿੰਮ ਹੁੰਦਾ ਤਾਂ ਉਹ 1,016 ਵਾਲਾ ਹੀ ਆ ਕਿ ਫਰਕ ਆ ਉਹਦਾ, ਥੋੜਾ ਜਿਹਾ ਫਰਕ ਹੁੰਦਾ ਉਹਦੇ 'ਚ ਇੰਨਾ ਕਾ ਵੀ ਟਾਇਰ ਥੋੜਾ ਜ਼ਿਆਦਾ ਚੌੜਾ ਜਿਹਾ। ਨਹੀਂ, ਹੁਣ ਜਿਵੇਂ ਆਪਾਂ 1,016 ਵਾਲਾ ਰਿੰਮ ਲੈ ਲਿਆ ਚੌੜਾ, ਉਹ 'ਤੇ ਚੜੂ ਨਹੀਂ 11 ਵਾਲਾ, ਤੇ ਫਰਕ ਹੋਊ, ਫਰਕ ਹੁੰਦਾ। ਉਹ ਇੱਕ ਫਾਰਮ ਟਰੈਕ ਦੇ ਉਹ ਕਿੰਨਾ ਚੜਿਆ ਹੋਇਆ ਉਹਨੇ, 14 11-5-24 ਜਿਹੜਾ ਉਹ ਹੁਣ ਚਾੜਦੇ ਆ ਉਹਨੂੰ। ਹਾਂ ਭਾਈ, ਬਹੁਤ ਉੱਚਾ ਉਹ 4 ਵੀਲ ਵਾਲੇ ਟਾਇਰ ਨੂੰ ਥੋੜ੍ਹਾ ਹੀ ਫਰਕ ਆ, ਉਹ ਐਡਾ ਵੱਡਾ ਟਾਇਰ ਆ ਆਮ ਟਰੈਕ ਜਿਹਦੇ ਦੇਖੇ ਇੱਕ ਦੇ ਪਾਏ, ਉਹਦਾ ਹੋਣਗੇ ਟਾਇਰ ਹੀ 30-40 ਹਜ਼ਾਰ ਦੇ ਟਾਇਰ ਹੀ ਟਾਇਰ ਆ ਉਹ ਤਾਂ। ਰਿੰਮ ਵਧੀਆ ਕਿੰਨੇ ਦੇ? 8,000 ਦੇ ਆਈ ਜਾਂਦੇ ਆ ਹਨਾ, 4,000 ਦਾ ਰਿੰਮ ਵਧੀਆ। ਆਪਾਂ ਨੂੰ ਕਿੰਨੇ ਦੇ ਕਹਿੰਦੇ? 6500 ਦੇ ਦੋ ਹਨਾ, ਉਹ ਥੋੜ੍ਹੇ ਹਲਕੇ ਸੀ। ਇਹ ਤਾਂ ਕੱਦੂ ਕਰਦੇ ਆ, ਰਿੰਮ ਤਾਂ ਡੁੱਬਦਾ ਹੀ ਨਹੀਂ ਵਿੱਚ, ਟਾਇਰ ਹੀ ਐਡੇ ਆ। ਆ ਮਗਰਲੇ ਵੀ ਰਿੰਮ ਤਾਂ ਹੀ ਤਾਂ ਜਾਂਦਾ ਹੀ ਨਹੀਂ, ਥੱਲੇ ਥੱਲੇ ਹੀ ਰਹਿ ਜਾਂਦਾ, ਜਿੱਥੋਂ ਗੁੱਡੀ ਜੀ ਚਾਲੂ ਹੁੰਦੀ ਆ ਬਸ ਉਹੀ ਰਹਿ ਜਾਂਦਾ। ਮਤਲਬ ਵੀ ਜੇ ਆਪਾਂ ਨਵੇਂ ਟਾਇਰ ਲਹਾਉਂਦੇ ਆ ਵਿੱਚ ਲੱਗ ਹੀ ਜਾਂਦਾ, ਵੀ 15-20 ਹਜ਼ਾਰ ਰੁਪਇਆ ਪੈ ਹੀ ਜਾਂਦਾ। ਜਿਹੜੇ ਸੀਗੇ ਰੇਡੀਅਲ BKT ਦੇ ਉਹ ਸੀਗੇ 79,000 ਦੇ, ਇੱਕ ਸੀਗੇ 72,000 ਦੇ ਹੈ ਨਾ, 81 ਦੇ ਸੀ 17 ਨੰਬਰ ਟਾਇਰ। 400 ਕਿੰਨਾ ਸੀ ਤਰਿੰਦਰ ਨੰਬਰ? 485 ਵਾਲੇ। ਹਾਂ ਹਾਂ, 485-28 ਹੁਣ 80,000 ਦੇ ਸੀ ਰੇਡੀਅਲ ਟਾਇਰ, 480 ਆਉਂਦਾ 14 ਨੰਬਰ ਟਾਇਰ, 480 ਅੱਛਾ।
ਅੱਛਾ 14 ਦਾ ਆ ਗਿਆ, 17 ਦਾ ਉਹ ਉਚਾਈ ਇਹਦੀ ਹੋਰ ਵੀ ਏਦੂ ਜ਼ਿਆਦੇ ਆ, ਉਹ 2 ਇੰਚ ਏਦੂ ਵੀ ਉੱਚਾ ਹੋ ਜਾਂਦਾ ਟਾਇਰ ਉਹਦਾ, ਵਿਚਾਲਾ ਉੱਚਾ ਇਹ ਤਕਰੀਬਨ ਇੰਨਾ ਕੁ ਟਾਇਰ ਲੱਗ ਕੇ ਚੱਲਦਾ ਥੱਲੇ ਧਰਤੀ ਨਾਲ, ਉਹ ਫਿਰ ਗੁੱਡੀ ਹੋਈ ਚੱਲਦੀ ਆ। ਆਹ ਜੋ ਅਸੀਂ ਉੱਦਣ ਕਾਰ 'ਚ ਦੇਖਦਾ ਸੀ ਮਗਰੋਂ ਮੈਂ, ਵਿਚਾਲੇ ਵਾਲੀ ਗੁੱਡੀ ਥੱਲੇ ਲੱਗਦੀ ਆ ਦੂਰੋਂ ਸੜਕ 'ਤੇ ਦੇਖੀਏ, ਹਾਂ 1 ਇੰਚ ਤੋਂ ਜ਼ਿਆਦੇ ਆ ਖੜਮੀ। ਆਹ ਲੋ ਆਇਆ ਸੀ ਆਪਾਂ ਕਿੰਨੇ ਦਾ, 130-135 140 ਰੁਪਏ ਕਿਲੋ ਹੈ ਨੀ, 130 ਰੁਪਏ। ਕਿੰਨਾ ਕੁਆਂਟ ਵਜਨ ਸੀ ਇਹਦਾ ਪੰਪਰ ਦਾ? ਅੱਛਾ 1 ਕੁਆਂਟਲ 25 ਹੁੱਕ ਲਾ ਕੇ, ਆਹ ਹੁੱਕ ਲਾਈ ਹੈ ਥੱਲੇ, 15 ਕਿਲੋ ਦੀ ਹੁੱਕ ਸੀ। ਅੱਛਾ 3 ਲਾਈ ਸੀ ਉਹਨੇ 15 ਦੀ ਹੈ ਨਾ, 14.5 ਦੀ, ਤੇ ਉਹ ਜੇ ਦੂਜੀ ਕਨੋਪੀ ਲਾਉਣੇ ਆ ਉਹ ਘੱਟ ਸੀ, ਉਹ 12 ਦੀ ਸੀ। ਜੇ ਆਪਾਂ ਜਾਂਦੇ ਹਾਂ ਉੱਥੇ ਤਲਵੰਡੀ ਭਾਈ, ਉੱਥੇ ਜਾਣੀ ਕਿ ਮਹਿੰਗੀਆਂ ਨੇ, ਉਹ ਜਾਂ ਉਹਨਾਂ ਦਾ ਬਈ ਸਮਾਨ ਹੈਵੀ ਆ, ਥੋੜਾ ਜਿਹਾ ਫਰਕ ਆ ਨਾ, ਸਮਾਨ ਉਹਨਾਂ ਦਾ ਹੈਵੀ ਆ, ਜੇ ਥੋੜਾ ਜਿਹਾ ਮਾਲਾ ਵੀ ਮਹਿੰਗੇ ਆ, ਉਹਨਾਂ ਦਾ ਸਮਾਨ ਵੀ ਥੋੜਾ ਜਿਹਾ ਹੈਵੀ ਆ, ਉਹ ਵੀ ਉਹ ਐਡਜਸਟਮੈਂਟ ਉਹਨਾਂ ਦੇ ਕਾਫੀ ਆ, ਐਡਜਸਟਮੈਂਟ ਕਰਨ ਨੂੰ ਵੀ ਵਧੀਆ ਵਾ। ਹਾਂ ਇਹ ਹੁਣ ਜਿਵੇਂ ਆ ਪੱਕੀ ਵੈਲਡਿੰਗ ਕੀਤੀ ਆ, ਜਿਹੜਾ ਪੱਖੇ ਵਾਲੇ ਉਹ 2 ਡੰਡੇ ਜੇ ਆ ਛਤਰੀ ਨਾਲ, ਉਹ ਐਡਜਸਟ ਹੁੰਦੇ ਆ ਮੂਹਰੇ ਪਿੱਛੇ। ਆ ਯੂ ਦਾ ਵੀ ਫਰਕ ਆ, ਉਹਨਾਂ ਦਾ ਹੈਵੀ ਆ ਥੋੜ੍ਹਾ, ਇੱਦਾਂ ਜਾਣੀ ਕਿ ਥੱਲੇ ਲਾਉਣ ਦਾ ਵੀ ਫਰਕ ਆ, ਉਹ ਥੱਲੇ ਕੱਸਦੇ ਆ ਪੈਰ, ਉਹਨਾਂ ਦਾ ਵੀ ਫਰਕ ਆ ਚੀਜ਼ਾਂ, ਕਈ ਚੀਜ਼ਾਂ ਦਾ ਦੂਰ ਪੈ ਜਾਂਦਾ ਥੋੜ੍ਹਾ ਜਿਹਾ, ਸਾਨੂੰ 70-80 ਕਿਲੋਮੀਟਰ ਪੈ ਜਾਂਦਾ ਇੱਕ ਪਾਸਾ, ਤਾਂ ਫਿਰ ਇਹ ਪਿਆ ਆਪਾਂ ਨੂੰ ਸਾਰਾ ਹੀ, ਇਹ ਤਾਂ ਆਪਾਂ ਨੂੰ ਸਾਰਾ ਹੀ ਮੈਂ ਕਹਿੰਦਾ 40 ਕਿਲੋਮੀਟਰ, ਹਾਂ 40 ਪਿਆ ਸਾਰਾ ਹੀ, 40 ਕਿਲੋਮੀਟਰ। ਹਾਂ ਆਉਂਦੇ ਇੱਥੇ ਵੀ ਬਹੁਤ ਆ ਟਰੈਕਟਰ ਲਵਾਉਣ, ਰੇਟ ਜਾਇਜ਼ ਕਰਕੇ ਅਗਲਾ ਕਹਿੰਦਾ 12,000 'ਚ ਲੱਗ ਜਾਂਦੀ ਆ ਕੀ, ਹਾਂ ਉਹ ਲਾਉਂਦੇ ਆ 35,000 ਦੀ, ਪਰ ਉਹ ਫਿਰ ਉਹ ਅੱਲ ਪਾਲੀ ਲੱਗਿਆ ਆਉਂਦਾ ਸ਼ੀਸ਼ੇ, ਉਹ ਡਿੱਪਰ ਜੇ ਹੋ ਗਏ, ਹੋਰ ਕਈ ਚੀਜ਼ਾਂ, ਉਹਦਾ ਹੀ ਰੇਟ ਲਾਈ ਜਾਂਦੇ ਆ ਫਿਰ। ਬਸ ਆ ਜੇ ਤੁਸੀਂ ਆਪ ਲਾਈਟਾਂ ਬਾਹਰੋਂ ਲੈ ਕੇ ਲਾਉਂਦੇ ਹੋ ਉਹਨੂੰ ਸਸਤਾ ਪੈਂਦਾ, ਉਹ ਬਾਹਲੇ ਰੁਪਈਏ ਵੱਢ ਜਾਂਦੇ ਆ। ਅੱਛਾ ਹਾਂ ਉਹ ਤਾਂ ਹੈ, ਬਾਹਰੋਂ ਸਸਤੀਆਂ, ਬਾਹਰੋਂ ਸਸਤੀ ਮਿਲ ਜਾਂਦੀ ਆ। ਆਹ ਰਹਿ ਗਈ ਬਾਰ ਲਾਈਟ ਜੀ, ਆ ਲਾਉਣ ਲੱਗੇ ਸੀਗੇ ਪਹਿਲਾਂ ਇੱਕ ਚੱਕੀ, ਉਹ ਖਰਾਬ ਸ਼ੀਸ਼ਾ ਟੁੱਟਿਆ ਸੀ ਚੱਲਦੀ ਨਹੀਂ, ਫਿਰ ਦੂਜੀ ਫਿੱਟ ਕਰਤੀ, ਉਹ ਅੱਧੀ ਜਗੀ, ਫਿਰ ਉਹ ਲਹਾਈ ਦਿੱਤੀ ਅਸੀਂ, ਘੋਲ ਹੀ ਹੋ ਗਈ ਬਸ ਲਾਉਣ ਦੀ। ਦੇਖਦੇ ਆ ਹੁਣ ਜੇ ਇੱਥੋਂ ਮੁੱਲਾਂਪੁਰੋਂ ਤਾਂ ਮਿਲਣੀ ਨਹੀਂ ਹੈ ਨਾ, ਨਹੀਂ ਨਹੀਂ ਲੁਧਿਆਣੇ ਬਸ ਸਾਡੇ ਕੋਲ, ਜਗਰਾਓਂ ਤੋਂ ਵੀ ਮਿਲ ਜੂ। ਅੱਛਾ ਇੱਥੇ ਪਤਾ ਨਹੀਂ ਆਪਣੇ ਮੁੱਲਾਂਪੁਰ ਕੀ ਚੱਕਰ ਆ, ਮੁੱਲਾਂਪੁਰ ਹੈ ਨਹੀਂ ਕੋਈ ਦੁਕਾਨ ਏਡੀ ਆ। ਚੱਲੀਏ ਫਿਰ, 7 ਵੱਜਣ ਵਾਲੇ ਹੋ ਗਏ, ਬਸ ਚੱਲਦੇ ਆ ਘਰੇ, ਮਾਰ ਸੈਲਫ ਫਿਰ ਕਰ ਸਟਾਰਟ। ਆਹੋ ਹਾਲ ਸੁਹਾਗਾ ਲੈ ਜਾਏਗਾ, ਆਹੋ ਲੈ ਚੱਲ ਕੋਈ ਨਾ, ਹਾਂ ਬਸ ਜਦੋਂ ਸਾਈਡ ਦੇਣੀ ਆ
ਜਦੋਂ ਅਗਲਾ ਆ ਟਾਇਰ ਦੇ ਬਰਾਬਰ ਆ ਗਿਆ ਤੂੰ ਇੱਧਰ ਨੂੰ ਇੰਡੈਕਟਰ ਵੱਟਣਾ ਉਹਦੇ ਕੰਨੀ ਨੂੰ ਵੱਟ ਲੈਣਾ ਥੋੜਾ ਜਿਹਾ ਫਿਰ ਮਗਰ ਆ ਜਾਂਦੇ ਆ ਅਸੀਂ ਚਲੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ ਚੱਲਦੇ ਹਾਂ ਘਰਾਂ ਨੂੰ ਹੁਣ ਸਵੇਰੇ ਆਵਾਂਗੇ ਸਾਜਰੇ ਲਾਈਟ ਤਾਂ 5 ਵਜੇ ਦਾ ਟਾਈਮ ਆ ਪਰ ਦਿੰਦੇ 11 ਵਜੇ ਆ ਬਸ ਹੁਣ ਲੱਗ ਗਿਆ ਇੱਥੇ ਝੋਨਾ ਆਪਣਾ ਕੱਲ੍ਹ ਨੂੰ ਆਵਾਂਗੇ ਸਵੇਰੇ ਚਲੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ ਵੀਡੀਓ ਦੇਖਣ ਲਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।